ਸਤਿ ਸ਼੍ਰੀ ਅਕਾਲ ਬੱਚਿਓ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 10 ਚੈਪਟਰ 2 ਦੀ ਐਕਸਰਸਾਈਜ਼ 2.2 ਕਰਨ ਜਾ ਰਹੇ ਹਾਂ। ਕੁਐਸਚਨ ਨੰਬਰ 1 ਹੈ, ਫਾਈਂਡ ਦ ਜ਼ੀਰੋਜ਼ ਆਫ ਦ ਪੋਲੀਨੋਮੀਅਲ ਐਂਡ ਵੈਰੀਫਾਈ ਦ ਰਿਲੇਸ਼ਨਸ਼ਿਪ ਬਿਟਵੀਨ ਦ ਜ਼ੀਰੋਜ਼ ਐਂਡ ਦ ਕੋਐਫੀਸ਼ੀਐਂਟ। ਕੁਐਸਚਨ 1 ਹੈ ਸਾਡੇ ਕੋਲ x² - 2x - 8 ਕੀ ਫਾਈਂਡ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਇਹਦੀਆਂ ਜ਼ੀਰੋਜ਼ ਕਿਵੇਂ ਫਾਈਂਡ ਕਰਦੇ ਆਪਾਂ। ਇਕੁਏਸ਼ਨ ਕਿਹੜੀ ਫਾਰਮ ਦੇ ਵਿੱਚ ਹੁੰਦੀ, ax² + bx + c = 0। ਕੀ ਕਰਨਾ ਹੁੰਦਾ ਆਪਾਂ, a ਤੇ c ਨੂੰ ਕੀ ਕਰਨਾ ਹੁੰਦਾ, ਮਲਟੀਪਲਾਈ। ਜਿੱਦਾਂ ਹੁਣ a ਕੀ ਹੈ ਇੱਥੇ 1 ਤੇ c ਕਿੰਨਾ -8, 1 × 8 ਕਿੰਨਾ ਆ ਗਿਆ ਸਾਡੇ ਕੋਲ 8। ਤੇ ਚੈੱਕ ਕਰਕੇ ਦੇਖੋ 8 ਦੇ ਆਪਾਂ ਕਿਵੇਂ 8 ਨੂੰ ਆਪਾਂ ਕਿਵੇਂ ਲਿਖ ਸਕਦੇ, ਜਿਵੇਂ 8 1 ਦਾ 8, 4 2 ਦਾ 8, ਐਵੇਂ ਲਿਖ ਸਕਦੇ। 8 ਨੂੰ ਆਪਾਂ ਕਿਵੇਂ ਲਿਖ ਸਕਦੇ, ਉਹਨਾਂ ਜਿਹੜੇ ਨੰਬਰ ਆਏ ਸਾਡੇ ਕੋਲ ਉਹਨਾਂ ਦੇ ਨਾਲ ਕਿਹਨੂੰ ਪਲੱਸ ਮਾਈਨਸ ਕਰਕੇ ਸਾਡੇ ਕੋਲ ਕੀ ਬਣ ਸਕਦਾ, 2। ਠੀਕ ਹੈ ਜੀ। ਕੀ ਕਰਨਾ, ਸਭ ਤੋਂ ਪਹਿਲਾਂ a ਤੇ c ਨੂੰ ਕੀ ਕਰਨਾ, ਮਲਟੀਪਲਾਈ। a ਦੀ ਵੈਲਿਊ 1 ਹੈ ਤੇ c ਦੀ ਕਿੰਨੀ ਹੈ 8, 8 1 ਦਾ 8। 8 ਦੇ ਆਪਾਂ ਲਿਖਣੇ ਕਿਵੇਂ, ਆਪਾਂ ਇਹਨੂੰ ਮਲਟੀਪਲਾਈ ਕਰਕੇ ਲਿਖ ਸਕਦੇ, ਜਿਵੇਂ ਮੈਂ 8 1 ਨੂੰ 8 × 1 8 ਲਿਖ ਸਕਦਾ, 4 × 2 ਕੀ ਲਿਖ ਸਕਦਾ 8। ਤੇ ਚੈੱਕ ਕਰਨਾ ਦੋਨਾਂ ਦੇ ਵਿੱਚ ਕਿਹਨੂੰ ਪਲੱਸ ਮਾਈਨਸ ਕਰਕੇ ਆ ਮਿਡਲ ਵਾਲੀ ਵੈਲਿਊ b ਦੀ ਵੈਲਿਊ ਆ ਸਕਦੀ। ਹੁਣ ਦੇਖੋ 8 ਤੇ 1 ਨੂੰ ਪਲੱਸ ਮਾਈਨਸ ਕਰਕੇ 7 ਆ ਸਕਦਾ ਜਾਂ 9 ਆ ਸਕਦਾ। 4 ਤੇ 2 ਨੂੰ ਪਲੱਸ ਮਾਈਨਸ ਕਰਕੇ ਜਾਂ ਕੀ ਆ ਸਕਦਾ 2 ਜਾਂ ਕੀ ਆ ਸਕਦਾ ਸਾਡੇ ਕੋਲ 6। ਚਾਹੀਦਾ ਕੀ ਹੈ 2। ਤੁਹਾਨੂੰ ਮੈਂ ਕਿਵੇਂ ਲਿਖਣ ਲੱਗਿਆ, x² + 2x - 4x +2 - 4 ਕਿਉਂ ਲਿਖਿਆ, ਕਿਉਂਕਿ ਇੱਥੇ ਸਾਈਨ ਕੀ ਹੈ ਮਾਈਨਸ, ਤਾਂ ਕਰਕੇ 4 ਦੇ ਨਾਲ ਮਾਈਨਸ ਤੇ ਇਹਦੇ ਨਾਲ +2 ਦੇ ਨਾਲ 4 - 2 ਕਿੰਨਾ ਆਣਾ -2x - 8। ਇਹਨੂੰ ਲਿਖਣ ਦਾ ਰੰਗ ਪਤਾ ਲੱਗ ਗਿਆ ਸਭ ਨੂੰ, x² + 2x - 4x - 8। ਹੁਣ ਫਸਟ ਐਂਡ ਸੈਕਿੰਡ ਦੇ ਵਿੱਚੋਂ ਕੀ ਕਾਮਨ ਲਿਆ, x ਬਚਿਆ ਕੀ x + 2। ਥਰਡ ਨਾਲੇ ਫੋਰਥ ਦੇ ਵਿੱਚ ਕੀ ਕਾਮਨ ਲਿਆ -4 ਬਚਿਆ ਕੀ x + 2। ਹੁਣ ਸਾਰੇ ਦੇ ਵਿੱਚੋਂ x + 2 ਕਾਮਨ ਲਿਆ, ਬਚਿਆ ਕੀ x - 4। ਇੱਕ ਵਾਰੀ x - 4 = 0, ਇੱਕ ਵਾਰੀ x + 2 = 0। x ਦੀ ਵੈਲਿਊ ਕਿੰਨੀ ਹੈਗੀ 4, ਇੱਧਰ x ਦੀ ਵੈਲਿਊ ਕਿੰਨੀ ਹੈਗੀ -2। ਠੀਕ ਹੈ ਜੀ। ਨੈਕਸਟ ਕੀ ਫਾਈਂਡ ਕਰਨਾ ਆਪਾਂ, ਸਮ ਆਫ ਜ਼ੀਰੋ। ਸਮ ਆਫ ਜ਼ੀਰੋ ਦਾ ਫਾਰਮੂਲਾ ਕੀ ਹੁੰਦਾ ਸਾਡੇ ਕੋਲ, α + β -b/a ਤੇ ਪ੍ਰੋਡਕਟ ਆਫ ਜ਼ੀਰੋਜ਼ ਕੀ ਹੁੰਦਾ c/a। ਸਮ ਆਫ ਜ਼ੀਰੋਜ਼ ਅਲਫਾ ਕੀ ਹੈ 4, ਬੀਟਾ ਕਿੰਨਾ -2, 4 + -2 ਕਿੰਨਾ ਹੁੰਦਾ -b/a। ਇਹ ਫਾਰਮੂਲੇ ਵਾਲਾ ਮਾਈਨਸ ਤੇ b ਦੀ ਵੈਲਿਊ ਕਿੰਨੀ ਹੈ -2, -2/1 ਮਾਈਨਸ ਮਾਈਨਸ ਕੀ ਹੋ ਗਿਆ ਪਲੱਸ, 4 + -2 = 2 ਠੀਕ ਹੈ ਜੀ। ਸਮ ਆਫ ਜ਼ੀਰੋਜ਼ ਕੀ ਹੋ ਗਿਆ ਸਾਡੇ ਕੋਲ ਵੈਰੀਫਾਈ। ਪ੍ਰੋਡਕਟ ਆਫ ਜ਼ੀਰੋਜ਼ 4 × -2 ਕਿੰਨਾ ਹੁੰਦਾ c/a। c ਦੀ ਵੈਲਿਊ ਕਿੰਨੀ ਹੈ -8, -8/1 ਇਹਦੀ ਵੈਲਿਊ 1। 4 × -2 -8, ਇੱਧਰ ਕਿੰਨਾ ਹੈਗਾ -8। ਤਾਂ ਕੀ ਹੈਗਾ ਸਾਡੇ ਕੋਲ ਲੈਫਟ ਹੈਂਡ ਸਾਈਡ = ਰਾਈਟ ਹੈਂਡ ਸਾਈਡ। ਹਾਂਜੀ, ਸੈਕਿੰਡ ਕੁਐਸਚਨ ਹੈ ਜੀ 4s² - 4s + 1। a ਦੀ ਵੈਲਿਊ 4 ਤੇ c ਦੀ ਵੈਲਿਊ 1। ac ਕੀ ਆਇਆ ਸਾਡੇ ਕੋਲ 4 × 1 = 4। ਤਾਂ ਆਪਾਂ 4 ਨੂੰ ਕਿਵੇਂ ਲਿਖ ਸਕਦਾ, 4 × 1 4, 2 × 2 = 4। ਹੁਣ ਕਿਹਨੂੰ ਪਲੱਸ ਮਾਈਨਸ ਕਰਕੇ 4 ਬਣ ਸਕਦਾ, ਇਹਨੂੰ ਪਲੱਸ ਮਾਈਨਸ ਕਰਕੇ ਕੀ ਬਣਨਾ, ਜਾਂ 5 ਜਾਂ 3। ਇਹਨਾਂ ਦੋਨਾਂ ਨੂੰ ਪਲੱਸ ਮਾਈਨਸ ਕਰਕੇ ਜਾਂ 0 ਜਾਂ 4 ਬਣ ਸਕਦਾ ਹੈ। ਤਾਂ -4s ਨੂੰ ਮੈਂ ਕੀ ਲਿਖਿਆ 4s² - 2s ਮਾਈਨਸ ਕੀ ਹੋਣੇ ਪਲੱਸ, ਤੇ ਕੀ ਆਣਾ -4s + 1। ਸੈਕਿੰਡ ਦੇ ਵਿੱਚੋਂ 2s ਕਾਮਨ, 2s - 1। ਥਰਡ ਐਂਡ ਫੋਰਥ ਦੇ ਵਿੱਚੋਂ -1, 2s - 1। ਸਾਰੇ ਦੇ ਵਿੱਚੋਂ 2s - 1 ਕਾਮਨ ਲਿਆ, 2s - 1। ਦੂਜਾ ਵੀ ਕੀ ਆਣਾ 2s - 1। ਇੱਕ ਵਾਰੀ ਇਹ 2s - 1 = 0, 1 ਦੂਜੀ ਸਾਈਡ ਕੀ ਹੋ ਗਿਆ ਪਲੱਸ, ਤੇ s ਦੀ ਵੈਲਿਊ ਕਿੰਨੀ ਹੈਗੀ 1/2। ਐਵੇਂ -1 ਇੱਧਰ ਜਾ ਕੇ ਕੀ ਹੋ ਗਿਆ +1, s ਦੀ ਵੈਲਿਊ ਕਿੰਨੀ ਹੈਗੀ 1/2। ਇਹਦਾ ਮਤਲਬ ਅਲਫਾ = 1/2 ਤੇ ਬੀਟਾ = 1/2। ਅਲਫਾ + ਬੀਟਾ ਸਮ ਆਫ 0 1/2 + 1/2 = ਕੀ ਹੁੰਦਾ -b/a। b ਦੀ ਵੈਲਿਊ -4 ਤੇ ਫਾਰਮੂਲੇ ਵਾਲਾ ਮਾਈਨਸ ਓਵਰ 4, 4 ਨਾਲ 4 ਕੈਂਸਲ, ਮਾਈਨਸ ਮਾਈਨਸ ਕੀ ਹੋ ਗਿਆ +1। ਇੱਧਰ ਵੀ ਕੀ ਹੋ ਗਿਆ 1/2, ਹਾਫ + ਹਾਫ ਕਿੰਨਾ ਹੋ ਗਿਆ 1। ਤਾਂ ਇਹ ਵੀ ਕੀ ਆ ਗਿਆ ਲੈਫਟ ਹੈਂਡ ਸਾਈਡ = ਰਾਈਟ ਹੈਂਡ ਸਾਈਡ।
ਐਵੇਂ ਪ੍ਰੋਡਕਟ ਆਫ ਜ਼ੀਰੋਜ਼ 1/2 ਮਲਟੀਪਲਾਈ 1/2 ਇਜ਼ ਇਕੁਅਲ ਟੂ c by a, c ਦੀ ਵੈਲਿਊ 1, a ਦੀ ਵੈਲਿਊ 4, ਕਿੰਨਾ ਹੈ 1/4 ਇਜ਼ ਇਕੁਅਲ ਟੂ 1/4। 6x² minus 3 minus 7x, ਇਹਨੂੰ ਸਹੀ ਕਰਕੇ ਲਿਖਿਆ 6x² minus 7x minus 3। ਹੁਣ ਦੇਖੋ ਮਲਟੀਪਲਾਈ ਕਰਕੇ ਕੀ ਚਾਹੀਦਾ ਸਾਡੇ ਕੋਲ 18 ਤੇ ਪਲੱਸ ਮਾਈਨਸ ਕਰਕੇ ਕਿੰਨਾ ਆਉਣਾ ਚਾਹੀਦਾ 7। 18 ਨੂੰ ਮੈਂ ਕੀ ਲਿਖ ਸਕਦਾ 18 ਮਲਟੀਪਲਾਈ 1, 9 ਮਲਟੀਪਲਾਈ 2, 6 ਮਲਟੀਪਲਾਈ 3, ਇਹ ਲਿਖ ਸਕਦਾ। ਕਿਹਨੂੰ ਪਲੱਸ ਮਾਈਨਸ ਕਰਕੇ 7 ਆ ਰਿਹਾ 9 ਐਂਡ 2 ਨੂੰ, 9 ਐਂਡ 2 ਨੂੰ ਪਲੱਸ ਮਾਈਨਸ ਕਰਕੇ ਕੀ ਆ ਰਿਹਾ 7। ਹੁਣ ਤਾਂ ਮੈਂ ਕਿਵੇਂ ਲਿਖੂੰਗਾ 6x² plus 2x minus 9x minus 3। ਮਾਈਨਸ 9 ਕਿਉਂ ਲਿਖਿਆ ਕਿਉਂਕਿ ਕਰਨਾ ਮਾਈਨਸ ਹੈ ਤੇ ਇੱਥੇ ਵੀ ਕੀ ਆਉਣਾ ਚਾਹੀਦਾ ਮਾਈਨਸ। ਮਾਈਨਸ 2x ਮਾਈਨਸ 9x ਕਿੰਨਾ ਆਉਣਾ ਮਾਈਨਸ 7x। ਫਿਰ ਦੁਬਾਰਾ ਤੋਂ ਫਸਟ ਐਂਡ ਸੈਕਿੰਡ ਦੇ ਵਿੱਚੋਂ ਕੀ ਕਾਮਨ ਲਿਆ 2x, ਬਚਿਆ ਕੀ ਸਾਡੇ ਕੋਲ 3x plus 1। ਥਰਡ ਐਂਡ ਫੋਰਥ ਦੇ ਵਿੱਚੋਂ ਕੀ ਕਾਮਨ ਲਿਆ -3, ਬਚਿਆ ਕੀ 3x plus 1। ਸਾਰੇ ਦੇ ਵਿੱਚੋਂ 3x plus 1 ਕਾਮਨ, ਬਚਣਾ ਕੀ 2x minus 3। ਇੱਕ ਵਾਰੀ ਇਹ ਵਾਲੀ ਵੈਲਿਊ 0 ਦੇ ਇਕੁਅਲ, ਇੱਕ ਵਾਰੀ ਇਹ ਵਾਲੀ ਵੈਲਿਊ ਕੀ ਦੇ ਇਕੁਅਲ 0। ਤੇ x ਦੀ ਵੈਲਿਊ ਕਿੰਨੀ ਹੈਗੀ 3/2, ਇੱਧਰੋਂ x ਦੀ ਵੈਲਿਊ ਕਿੰਨੀ ਹੈਗੀ -1/3। ਤਾਂ ਫਾਈਂਡ ਕੀ ਕਰਨਾ ਆਪਾਂ ਸਮ ਆਫ ਜ਼ੀਰੋ। ਸਮ ਆਫ ਜ਼ੀਰੋਜ਼ ਕੀ ਆ ਗਿਆ ਅਲਫਾ ਪਲਸ ਬੀਟਾ ਕੀ ਹੁੰਦਾ -b/a, ਮਾਈਨਸ b ਦੀ ਵੈਲਿਊ -7/6। ਜਿਹਦਾ ਐਲਸੀਐਮ ਕਿੰਨਾ ਆ ਗਿਆ 6, 9 - 2, 9 - 2 7/6। ਇੱਧਰ ਵੀ ਕੀ ਆ ਗਿਆ 7/6। ਇਹ ਵੀ ਕੀ ਆ ਗਈ ਲੈਫਟ ਹੈਂਡ ਸਾਈਡ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ। ਇਹਦਾ ਕੀ ਹੈ ਪ੍ਰੋਡਕਟ ਆਫ ਜ਼ੀਰੋਜ਼ 3/2 plus -1/3 is equal to c/a, c ਦੀ ਵੈਲਿਊ -3, a ਦੀ ਵੈਲਿਊ 6। ਇਹਨਾਂ ਨੂੰ ਮਲਟੀਪਲਾਈ ਕੀਤਾ 3 into -1 -3, 3 into 2 6। ਇਹਦੇ ਤੋਂ ਪਹਿਲੇ -3/6। ਇਹ ਵੀ ਕੀ ਆ ਗਿਆ ਲੈਫਟ ਹੈਂਡ ਸਾਈਡ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ। ਨੈਕਸਟ ਕੁਐਸਚਨ ਹੈ ਜੀ 4u² plus 8u। ਇੰਪੋਰਟੈਂਟ ਕੁਐਸਚਨ ਹੈ 4u² plus 8u। ਹੁਣ ਇਹਨੂੰ ਕੀ ਹੈ ਆਪਾਂ ਕੀ ਕਰਾਂਗੇ ਇਹਨਾਂ ਦੋਨਾਂ ਦੇ ਵਿੱਚੋਂ ਕੀ ਕਾਮਨ ਲੈ ਲਾਂਗੇ 4u, ਬਚਣਾ ਕੀ u plus 2। ਇੱਕ ਵਾਰੀ 4u is equal to 0 ਤਾਂ u ਦੀ ਵੈਲਿਊ ਕਿੰਨੀ ਆ ਗਈ 0। ਇੱਕ ਵਾਰੀ u plus 2 is equal to 0 ਤਾਂ u ਦੀ ਵੈਲਿਊ ਕਿੰਨੀ ਆ ਗਈ -2। ਤਾਂ ਸਮ ਆਫ ਜ਼ੀਰੋਜ਼ ਕੀ ਆ ਗਿਆ ਅਲਫਾ ਪਲਸ ਬੀਟਾ। ਅਲਫਾ 0, ਬੀਟਾ ਕਿੰਨਾ ਹੈ -2। ਕੀ ਹੁੰਦਾ ਕੀ ਹੈ -b/a, b ਦੀ ਵੈਲਿਊ ਕਿੰਨੀ ਹੈ 8, -8/4 ਕੈਂਸਲ ਹੋ ਗਿਆ -2। ਇੱਧਰ ਵੀ 0 plus -2 -2। ਇਹ ਵੀ ਕੀ ਆ ਗਿਆ ਲੈਫਟ ਹੈਂਡ ਸਾਈਡ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ। ਨਾਲ ਕੀ ਹੈ ਪ੍ਰੋਡਕਟ ਆਫ ਜ਼ੀਰੋਜ਼, ਪ੍ਰੋਡਕਟ 0 ਮਲਟੀਪਲਾਈ -2, ਇੱਧਰ ਕੀ ਹੁੰਦਾ c/a, 0/4 ਇਜ਼ ਇਕੁਅਲ ਟੂ 0, 0 ਇਜ਼ ਇਕੁਅਲ ਟੂ 0। ਨੈਕਸਟ ਹੈ t² -15, t² -15। ਹੁਣ ਇੱਥੇ ਆਪਾਂ ਕਿਹੜਾ ਫਾਰਮੂਲਾ ਯੂਜ਼ ਕਰਾਂਗੇ a² -b²। ਕੀ ਹੁੰਦਾ a plus b, a minus b। ਕਿਵੇਂ ਯੂਜ਼ ਕਰਾਂਗੇ ਇੱਧਰ ਕੀ ਹੈ 15 ਨੂੰ ਮੈਂ ਕੀ ਲਿਖ ਸਕਦਾ √15 ਦਾ ਹੋਲ ਸਕੁਅਰ। ਸਕੁਅਰ ਨਾਲ √ ਕੀ ਹੋ ਜਾਂਦਾ ਕੈਂਸਲ। a² -b² ਕਿਹਦੇ ਇਕੁਅਲ ਹੁੰਦਾ a plus b, a minus b। ਕਿਵੇਂ ਲਿਖਿਆ a minus b, a plus b ਇਜ਼ ਇਕੁਅਲ ਟੂ 0। ਇੱਕ ਵਾਰੀ ਇਹ ਵਾਲੀ ਵੀ 0 ਦੇ ਇਕੁਅਲ, ਇੱਕ ਵਾਰੀ ਇਹ ਵੈਲਿਊ ਕਿਹਦੇ ਇਕੁਅਲ ਆ ਗਈ 0 ਦੇ। ਤਾਂ t ਦੀ ਵੈਲਿਊ 15, t ਦੀ ਵੈਲਿਊ -√15। ਠੀਕ ਹੈ ਜੀ। ਅਲਫਾ ਕਿੰਨਾ ਗਿਆ √15 ਤੇ ਬੀਟਾ ਕਿੰਨਾ ਹੋ ਗਿਆ -√15। ਤਾਂ ਸਮ ਆਫ ਜ਼ੀਰੋਜ਼ ਕੀ ਆ ਗਿਆ ਸਾਡੇ ਕੋਲ √15 ਪਲੱਸ ਇੰਟੂ -√15। ਇੱਧਰ ਕੀ ਹੁੰਦਾ b/a, b ਵਾਲੀ ਕੋਈ ਵੈਲਿਊ ਨਹੀਂ ਇਸ ਕਰਕੇ ਆ ਗਿਆ 0/1, 0/1 0। ਇਹ ਵੀ ਪਲੱਸ ਮਾਈਨਸ ਕੀ ਹੋ ਗਿਆ ਮਾਈਨਸ, ਕੈਂਸਲ ਹੋ ਜਾਣਾ ਕਿੰਨਾ ਆ ਗਿਆ 0। ਪ੍ਰੋਡਕਟ ਆਫ ਜ਼ੀਰੋਜ਼ ਕੀ ਆ ਗਿਆ ਨਾ -√15 ਮਲਟੀਪਲਾਈ √15 ਇਜ਼ ਇਕੁਅਲ ਟੂ c/a, c ਦੀ ਵੈਲਿਊ ਕਿੰਨੀ ਹੈ -15/1। √15 ਤੇ -√15 ਮਲਟੀਪਲਾਈ ਕੀਤਾ ਤਾਂ ਕਿੰਨਾ ਆ ਗਿਆ -15। ਇੱਧਰ ਵੀ ਕੀ ਹੈ -15 ਤਾਂ ਕੀ ਆ ਗਿਆ ਲੈਫਟ ਹੈਂਡ ਸਾਈਡ ਇਜ਼ ਇਕੁਅਲ ਟੂ ਰਾਈਟ ਹੈਂਡ ਸਾਈਡ। ਲਾਸਟ ਪਾਰਟ ਹੈ ਜਿਹਦਾ 3x² -x -4। ਠੀਕ ਹੈ ਜੀ। ਮਲਟੀਪਲਾਈ ਕਰਕੇ ਕੀ ਚਾਹੀਦਾ ਸਾਡੇ ਕੋਲ 3 × 4 AC ਕਿੰਨਾ ਆ ਗਿਆ 12।
12 ਨੂੰ ਕੀ ਲਿਖ ਸਕਦਾ 12 ਮਲਟੀਪਲਾਈ 1 6 ਮਲਟੀਪਲਾਈ 2 4 ਮਲਟੀਪਲਾਈ 3 12 ਕਿਹਨੂੰ ਪਲੱਸ ਮਾਈਨਸ ਕਰਕੇ 1 ਆਣਾ 4 ਐਂਡ 3 ਨੂੰ ਤਾਂ ਕੀ ਲਿਖਿਆ 3x ਸਕੁਅਰ ਪਲੱਸ 3x ਮਾਈਨਸ 4x ਮਾਈਨਸ 4 ਇਹਨਾਂ ਦੋਨਾਂ ਦੇ ਵਿੱਚੋਂ 3x ਕੋਮਨ x plus 1 ਇਹਨਾਂ ਦੋਨਾਂ ਦੇ ਵਿੱਚੋਂ ਮਾਈਨਸ 4 ਕੋਮਨ ਕੀ ਬਚਿਆ x plus 1 ਸਾਰੇ ਦੇ ਵਿੱਚੋਂ x plus 1 ਕੋਮਨ ਬਚਣਾ ਕੀ 3x minus 4 ਇੱਕ ਵਾਰੀ 3x minus 4 is equal to 0 ਇੱਕ ਵਾਰੀ x plus 1 is equal to 0 ਤਾਂ x ਦੀ ਵੈਲਿਊ ਕਿੰਨੀ ਹੈਗੀ 4/3 ਇੱਧਰ x ਦੀ ਵੈਲਿਊ ਕਿੰਨੀ ਹੈਗੀ -1 ਠੀਕ ਹੈ ਜੀ ਤਾਂ ਨੈਕਸਟ ਕੀ ਫਾਈਂਡ ਕਰਨਾ ਆਪਾਂ ਸਮ ਆਫ ਜ਼ੀਰੋਸ ਕੀ ਹੁੰਦਾ 3 plus -1 minus into -1/3 minus minus ਕੀ ਹੋ ਗਿਆ plus 4 minus 3/3 1/3 is equal to 1/3 ਐਵੇਂ ਹੀ ਆ ਪ੍ਰੋਡਕਟ ਆਫ ਜ਼ੀਰੋਸ 4/3 multiply -1 minus c by a minus 4/3 minus 4/3 is equal to minus 4/3 left hand side is equal to right hand side हाँ जी क्वेश्चन नंबर सेकंड है find a quadratic polynomial each with the given number as the sum and product of its zero ਜਿਹੜੇ ਕਿ ਕੁਐਸਚਨ ਗਿਵਨ ਹੈ ਇੱਕ ਸਾਨੂੰ ਕੀ ਗਿਵਨ ਹੈ ਸਮ ਆਫ ਜ਼ੀਰੋਸ ਇੱਕ ਕੀ ਗਿਵਨ ਹੈ ਪ੍ਰੋਡਕਟ ਆਫ ਜ਼ੀਰੋ ਹੁਣ ਸਮ ਆਫ ਜ਼ੀਰੋਸ ਕੀ ਹੁੰਦਾ 1/4 ਦੀ ਵੈਲਿਊ ਕੀ ਹੁੰਦੀ -b/a ਹੁਣ ਇੱਥੋਂ b ਦੀ ਵੈਲਿਊ ਕੀ ਆ ਗਈ ਸਾਡੇ ਕੋਲ 1 ਠੀਕ ਹੈ ਜੀ -b is equal to 1 b ਦੀ ਵੈਲਿਊ -1 a ਦੀ ਵੈਲਿਊ ਕਿੰਨੀ ਹੋ ਗਈ 4 ਠੀਕ ਹੈ ਜੀ ਤੇ ਪ੍ਰੋਡਕਟ ਆਫ ਜ਼ੀਰੋਸ ਕੀ ਹੁੰਦਾ c/a ਪ੍ਰੋਡਕਟ ਆਫ ਜ਼ੀਰੋਸ ਕੀ ਹੁੰਦਾ c/a c/a -1/1 ਹੁਣ ਇੱਥੇ ਦੇਖੋ a ਦੀ ਵੈਲਿਊ ਕਿੰਨੀ ਆ ਰਹੀ 4 ਇੱਥੇ a ਦੀ ਵੈਲਿਊ ਕਿੰਨੀ ਆ ਰਹੀ ਸੀ 1 ਕੀ ਕੀਤਾ ਆਪਾਂ ਇਹਨੂੰ 4 ਦੇ ਨਾਲ ਮਲਟੀਪਲਾਈ ਉੱਪਰ ਵੀ ਮਲਟੀਪਲਾਈ ਤੇ 4 ਦੇ ਨਾਲ ਨੀਚੇ ਵੀ ਮਲਟੀਪਲਾਈ ਤਾਂ ਕਿ a ਦੀ ਵੈਲਿਊ ਇੱਕ ਯੂਨੀਕ ਵੈਲਿਊ ਆਵੇ ਤਾਂ ਕਿੰਨਾ ਆ ਗਿਆ -4/4 ਦੇਖੋ ਇੱਕ ਵੈਲਿਊ ਆ ਗਈ a ਦੀ ਵੈਲਿਊ 4 c ਦੀ ਵੈਲਿਊ -4 ਤੇ b ਦੀ ਵੈਲਿਊ ਕਿੰਨੀ ਆਈ ਸਾਡੇ ਕੋਲ -1 ਸਾਰੀਆਂ ਵੈਲਿਊਜ਼ ਕੀ ਹੋ ਗਿਆ ਕਲੀਅਰ ਸਾਡੇ ਕੋਲ ਇਕੁਏਸ਼ਨ ਕੀ ਹੁੰਦੀ ax² + bx + c = 0 a ਦੀ ਵੈਲਿਊ ਕਿੰਨੀ ਫਾਈਂਡ ਕੀਤੀ ਆਪਾਂ 4 4x² b ਦੀ ਵੈਲਿਊ -1 x c ਦੀ ਵੈਲਿਊ -4 ਤਾਂ ਇਹ ਕੀ ਆ ਗਈ ਸਾਡੇ ਕੋਲ ਇਕੁਏਸ਼ਨ ਠੀਕ ਹੈ ਜੀ ਐਵੇਂ ਸੈਕਿੰਡ ਪਾਰਟ ਹੈ √2 ਕੀ ਹੈ ਸਮ ਆਫ ਜ਼ੀਰੋਸ -b/a ਕਿੰਨਾ √2/1 ਤੇ ਪ੍ਰੋਡਕਟ ਆਫ ਜ਼ੀਰੋਸ ਕੀ ਹੈ c/a ਇਹ ਕਿੰਨਾ 1/3 ਹੁਣ ਇੱਥੇ a ਦੀ ਵੈਲਿਊ ਕਿੰਨੀ ਹੈ 1 ਇੱਥੇ a ਦੀ ਵੈਲਿਊ ਕਿੰਨੀ ਹੈ 3 ਇਹਨੂੰ ਵੀ ਆਪਾਂ 3 ਬਣਾਵਾਂਗੇ ਤਾਂ ਕਿ a ਦੀ ਇੱਕ ਵੈਲਿਊ ਆਵੇ ਤਾਂ ਆਪਾਂ 3 ਨਾਲ ਇੱਧਰ ਵੀ ਮਲਟੀਪਲਾਈ ਕੀਤਾ ਤੇ 3 ਦੇ ਨਾਲ ਇਹਨੂੰ ਇੱਧਰ ਵੀ ਮਲਟੀਪਲਾਈ ਤਾਂ ਕਿੰਨਾ ਆ ਗਿਆ 3√2 b ਦੀ ਵੈਲਿਊ -3√2 a ਦੀ ਵੈਲਿਊ ਕਿੰਨੀ ਆ ਗਈ ਸਾਡੇ ਕੋਲ 3 ਤੇ c ਦੀ ਵੈਲਿਊ ਕਿੰਨੀ ਆ ਗਈ 1 ਤਿੰਨੋਂ ਵੈਲਿਊ ਸਾਡੇ ਕੋਲ ਆ ਗਈਆਂ ਹੁਣ ਇਹਨੂੰ ਇਕੁਏਸ਼ਨ ਵਿੱਚ ਪੁੱਟ ਕਰ ਦਿਓ ax² + bx + c 3x² - 3√2x + 1 ਠੀਕ ਹੈ ਜੀ ਐਵੇਂ ਨੈਕਸਟ ਹੈ ਸਮ ਆਫ ਜ਼ੀਰੋਸ 0 - b/a is equal to 0/1 ਪ੍ਰੋਡਕਟ ਆਫ ਜ਼ੀਰੋ c/a ਕਿੰਨਾ √5/1 ਹੁਣ ਤੇ ਇੱਧਰ a ਦੀ ਵੈਲਿਊ ਇੱਧਰ ਵੀ 1 ਹੈ ਤੇ a ਦੀ ਵੈਲਿਊ ਇੱਧਰ ਵੀ 1 ਹੈ ਤਾਂ ਸਾਰੀਆਂ ਵੈਲਿਊਜ਼ ਆ ਗਈਆਂ b ਦੀ ਵੈਲਿਊ 0 a ਦੀ ਵੈਲਿਊ 1 c ਦੀ ਵੈਲਿਊ √5 ਇਕੁਏਸ਼ਨ ਕੀ ਹੁੰਦੀ ਸਾਡੇ ਕੋਲ ax² + bx + c = 0 a ਦੀ ਵੈਲਿਊ 1 ਪੁੱਟ ਕਰਤੀ b ਦੀ ਵੈਲਿਊ 0 ਤੇ c ਦੀ ਵੈਲਿਊ √5 0 ਨਾਲ ਮਲਟੀਪਲਾਈ ਕਰਕੇ 0 ਤਾਂ ਬਚਿਆ ਕਿ x² + √5 ਫੋਰਥ ਪਾਰਟ ਹੈ ਸਾਡੇ ਕੋਲ ਸਮ ਆਫ ਜ਼ੀਰੋਸ 1 ਪ੍ਰੋਡਕਟ ਆਫ ਜ਼ੀਰੋਸ 1 1/1 1/1 a ਦੀ ਵੈਲਿਊ 1 a ਦੀ ਵੈਲਿਊ 1 ਸੇਮ ਆ ਰਿਹਾ ਤਾਂ ਸਿੰਪਲੀ b ਦੀ ਵੈਲਿਊ ਕੀ ਆ ਗਈ ਸਾਡੇ ਕੋਲ -1 a ਦੀ ਵੈਲਿਊ 1 c ਦੀ ਵੈਲਿਊ 1 ਪੁੱਟ ਕਰ ਦਿਓ ax² + bx + c 1x² - 1x + 1 ਪਲੱਸ ਮਾਈਨਸ ਕੀ ਹੋ ਗਿਆ ਮਾਈਨਸ ਇਕੁਏਸ਼ਨ ਕੀ ਹੈ x² - x + 1 ਨੈਕਸਟ ਹੈ ਸਮ ਆਫ ਜ਼ੀਰੋਸ -b/a ਸਮ ਆਫ ਜ਼ੀਰੋਸ ਕੀ ਹੈ -1/4 -1/4 ਪ੍ਰੋਡਕਟ ਆਫ ਜ਼ੀਰੋਸ ਕੀ ਹੈ c/a ਉਹ ਵੀ ਕੀ ਹੈ 1/4 ਇੱਥੇ a ਦੀ ਵੈਲਿਊ 4 a ਦੀ ਵੈਲਿਊ 4 ਮਤਲਬ ਕੀ ਹੈ ਸੇਮ ਵੈਲਿਊ ਆ ਰਹੀ ਤਾਂ ਸਿੰਪਲੀ a ਦੀ ਵੈਲਿਊ ਕੀ ਆ ਗਈ ਸਾਡੇ ਕੋਲ 4 b ਦੀ ਵੈਲਿਊ ਕਿੰਨੀ ਆ ਗਈ 1 ਤੇ c ਦੀ ਵੈਲਿਊ ਕਿੰਨੀ ਆ ਗਈ 1 c ਦੀ ਵੈਲਿਊ 1 -b = -1 ਤਾਂ b ਦੀ ਵੈਲਿਊ 1 a ਦੀ ਵੈਲਿਊ 4